ਸ਼ਿੰਦਾ ਜੀ ਇਸ ਪਾਰਕ ਤੇ ਮੈਂ ਬਹੁਤ ਜਦੋਂ ਮੈਂ 9ਵੀਂ ਕਲਾਸ ਵਿੱਚ ਪੜਦਾ ਸੀ ਉਸ ਵੇਲੇ ਇਸ ਪਾਰਕ ਵਿੱਚ ਆਇਆ ਸੀ ਉਹਨਾਂ ਦਾ ਸਾਡੇ ਇੱਥੇ ਗੁਰਦੁਆਰਾ ਸਾਹਿਬ ਹੈ ਪੰਜ ਤੀਰ ਸਾਹਿਬ ਜੀ ਉੱਥੇ ਧਾਰਮਿਕ ਪ੍ਰੋਗਰਾਮ ਕਰਨ ਆਉਂਦੇ ਹੁੰਦੇ ਸੀ ਮੈਂ ਉਹਨਾਂ ਦਾ ਬਹੁਤ ਜ਼ਿਆਦਾ ਫੈਨ ਉਹਨਾਂ ਦੀ ਗਾਇਕੀ ਨੂੰ ਬਹੁਤ ਪਿਆਰ ਕੀਤਾ ਗਾਇਕੀ ਜੀ ਹੁੰਦਾ ਭਾਜੀ ਤੁਸੀਂ ਵੀ ਇਸ ਮੰਦੇ ਪੇ ਲੈਂਜ ਹੈਗੇ ਆ ਹੈ ਟਾਈਮ ਪਾਸ ਹੀ ਆ ਅੱਜ ਤਾਂ ਭਾਜੀ ਇੱਕ ਚਮਤਕਾਰ ਹੋਇਆ ਜੀ ਮੈਂ ਕਈ ਇਦਾਂ ਦੇ ਚੈਨਲ ਵੀ ਦੇਖੇ ਆ ਉਹ ਜਦ ਉਹਨਾਂ ਨਾਲ ਗੱਲ ਕਰੀ ਦੀ ਯਾਰ ਮੇਰੀ ਇੰਟਰਵਿਊ ਕਰ ਲਾ ਉਹ ਕਹਿੰਦੇ ਸਾਨੂੰ 10,000 ਰੁਪਇਆ ਦੇ ਪਹਿਲਾਂ ਕਾਲੋ ਪਾਣੀ ਮਾੜੀ ਨੂੰ ਖਾਦ ਕਿਸ਼ਨੇ ਪਾਇਆ ਬਦਲਾ ਲੈ ਨਹੀਂ ਜਾਣਿਆ ਜੇ ਮਾਦਾ ਜਾਇਆ ਹੋ ਬਦਲਾ ਲੈ ਨਹੀਂ ਜਾਣਿਆ ਜੇ ਮਾਦਾ ਜਾਇਆ प्रोग्राम तो लग रहा है जी पर जिदा लगने चाहिए उदा नहीं लग रहा है कोई मेले कराते बंदे आप गल कर दे भाई सानू काम दियो वैसे भी तुहानू गावांगे ਉਹ ਕਹਿੰਦੇ ਯਾਰ ਸਾਨੂੰ ਤਾਂ ਉੱਥੇ ਬਾਹਰਲਿਆਂ ਨੇ ਬੁੱਕ ਕਰ ਦਿੱਤਾ ਕਲਾਕਾਰ ਜੇ ਕਹਿ ਲਈਏ ਕਿ ਪੈਸੇ ਪੱਖੋਂ ਤੁਸੀਂ ਪਿੱਛੇ ਰਹਿ ਰਹੇ ਹੋ ਇਹ ਕਰ ਪੈਸੇ ਪਿੱਛੋਂ ਤਾਂ ਭਾਜੀ ਮੈਂ ਬਹੁਤ ਪਿੱਛੇ ਰਹਿ ਰਿਹਾ ਠਿਕ ਠੋਕੇ ਕਰੀ ਦੀ ਗੱਲ ਮੱਖਣਾ ਠੋਕੇ ਕਰੀ ਦੀ ਗੱਲ ਮੱਖਣਾ ਜਿੰਨਾ ਚਿਰ ਸਾਹ ਚੱਲਦੇ ਵੈਰੀਆਂ ਨੂੰ ਦਿੱਤੇ ਥੱਲੇ ਰੱਖਣਾ ਜਿੰਨਾ ਚਿਰ ਸਾਹ ਚੱਲਦੇ ਵੈਰੀਆਂ ਨੂੰ ਦਿੱਤੇ ਥੱਲੇ ਰੱਖਣਾ प्रोग्राम हीरे पंजाब दे देख रहे सारे दर्शकों नूं हैप्पी रणदेव दी प्यार भरी सत श्री अकाल है दोस्तों प्रोग्राम हीरे पंजाब दे विच मैं तुहानूं अक्सर मिलाउंदा रहिंदा पंजाब दे वख-वख हीरियां दे नाल कई हीरे बहुत चमके लेकिन कई हीरे जिहड़े समें दी गर्दिश दे विच अपनी चमक ज़्यादा नहीं दिखा सके इहो जिहे हीरियां नूं वी असीं कोशिश करदे हां लभ-लभ के तुहाडे रूबरू करन दी पंजाबी गायकी दे बाबा बोर्ड उस्ताद सुरेंद्र शिंदा जी दे इक शागिर्द उहनां दे नाल अज मैं तुहानूं मिलाउण लगा जिन्हां ने अपना बहुत लंबा टाइम जिहड़ा उन्होंने नाल शिंदा जी को सिखदिया उन्होंने स्टेजों के उत्ते गुजारिया तो गायकी दे विच इस वेले भी संघर्षशील ने बहुत वधिया गायक ने ते मैं तुहानू मिलाउण लगा जी दीप शिंदा नू ते मेरे नाल दीप शिंदा जी भाजी सत श्री अकाल भाजी होर की हाल चाल जी बहुत वधिया भाजी साडे प्रोग्राम हीरे पंजाब दे विच तुहाडा हार्दिक स्वागत है जी तुहाडा भी बहुत ज़्यादा भाजी सारे दर्शक जिहड़े हीरे पंजाब दा प्रोग्राम देख रहे उन्हां दा सारिआं नूं मेरे वल्लों बहुत प्यार भरी सति श्री अकाल ते सो मैं बहुत धन्नवाद हाँ भाई तुहाडा मैं तां तुहाडा बहुत चिर तों नाम सुणदा सीगा ते तुहाडे मैं कई वारी इंटरव्यू देखणी आ ते मैं सोचणा भी भाजी मेरी भी कदे इंटरव्यू करूगे नहीं नहीं भाजी असीं ते तलाश च रहिंदे अज तां भाजी इक चमत्कार होया जी मैं कई इदां दे चैनल भी देखे आ जी ओह जद उहनां नाल गल करी दी यार मेरी इंटरव्यू कर ला ओह कहिंदे सानूं 10,000 रुपया दे पहिलां चलो भाजी उहदे बारे आपां दीप जी फिर तुहाडी मुढ़ली जिहड़ी पढ़ाई लिखाई है कित्थों दी है मुढ़ला तुहाडा मेरी भाई मुढ़ली जिहड़ी विद्या मैं ਜਿੱਦਾਂ ਮੈਟ੍ਰਿਕ ਤੱਕ ਇਹ ਔੜ ਪਿੰਡ ਵਿੱਚ ਔੜ ਨਵਾਂ ਸ਼ਹਿਰ ਦੇ ਵਿੱਚ ਹਾਂਜੀ ਔੜ ਹਾਂਜੀ ਜੀ ਜੀ ਤੇ ਉਹ ਤੋਂ ਬਾਅਦ ਮੈਂ ਹਾਇਰ ਸੈਕੰਡਰੀ ਇੱਥੇ ਨਵਾਂ ਸ਼ਹਿਰ ਦੁਆਬਾ ਆਰੀਆ ਹਾਇਰ ਸੈਕੰਡਰੀ ਸਕੂਲ ਵਿੱਚ ਪਾਸ ਕੀਤੀ ਹਾਂ ਨਵਾਂ ਸ਼ਹਿਰ ਨਾਲ ਤਾਂ ਤੁਸੀਂ ਸੰਬੰਧਿਤ ਹੋ ਹਾਂਜੀ ਤੇ ਅੱਜ ਕੱਲ੍ਹ ਵੀ ਮੇਰੇ ਖਿਆਲ ਤੁਸੀਂ ਨਵੇਂ ਸ਼ਹਿਰ ਦੇ ਨੇ ਜ਼ਿਲ੍ਹੇ 'ਚ ਕਿਤੇ ਨਾ ਕਿਤੇ ਰਹਿ ਰਹੇ ਹਾਂਜੀ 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 ਭਾਜੀ ਮੈਂ ਉੱਥੇ ਰਹਿ ਰਿਹਾ ਹਾਂ ਜੀ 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 ਅੱਛਾ ਦੀਪ ਸ਼ਿੰਦਾ अपना प्रॉपर नाम पहले तो जोड़ा बचपन का ना वो दसो क्योंकि शिंदा तो जिन्ना क मैं जानता शिंदा तो उस्ताद जी का करके तुम तखलस मिले असल ना भाजी मेरा नाम जरा मेरे फादर साहब ने लिख रखे अच्छा वो है विनोद कुमार अच्छा जो कागजा चलता विनोद कुमार फिर मैं जो गायकी चोन करके अपना नाम रख लिया विनोद दीप अच्छा फिर इदा जब मैं कितने गाना जिहड़े स्रोते सीगे वो कहिंदे यार तेरी तां जिहड़ा मैनूं तां पता नहीं इस गल दा जिहड़ा उहनां नूं लगदा होगा बई जिहड़े सुणन वाले कहिंदे यार तेरी तां गायकी तेरे उस्ताद जी नाल काफ़ी टच करती मिलदी आवाज़ उहनां वर्गी लगदी तेरी बई तूं दीप शिंदा नां रख बई इदां नां तेरा वधिया लगेगा सो इस गल की फिर उस्ताद जी ने भी प्रवानगी दी कहिंदे कोई गल नहीं बेटा
ਜੀ ਵੀ ਚੱਲਣ ਦੇ ਜਿਹਦਾ ਚੱਲਦਾ। ਅੱਛਾ ਮਤਲਬ ਛਿੰਦਾ ਜੀ ਦੀ ਸ਼ਗਿਰਦੀ ਤੋਂ ਬਾਅਦ ਜਦੋਂ ਤੁਸੀਂ ਗਾਉਣਾ ਸ਼ੁਰੂ ਕੀਤਾ ਤੇ ਉਦੋਂ ਤੁਹਾਡਾ ਨਾਂ ਜਿਹੜਾ ਉਹਦੇ ਨਾਲ ਛਿੰਦਾ ਜੁੜ ਗਿਆ। ਹਾਂਜੀ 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 ਵਿਨੋਦ ਦੀਪ ਤੇ ਵਿਨੋਦ ਕੱਟ ਕੇ ਫਿਰ ਦੀਪ ਛਿੰਦਾ ਹੋ ਗਿਆ। ਹਾਂਜੀ ਛਿੰਦਾ। ਹਾਂਜੀ ਅੱਛਾ ਛਿੰਦਾ ਜੀ ਦੇ ਸੰਪਰਕ 'ਚ ਕਦੋਂ ਆਏ ਤੁਸੀਂ? ਛਿੰਦਾ ਜੀ ਦੇ ਸੰਪਰਕ 'ਚ ਮੈਂ ਬਹੁਤ ਜਦੋਂ ਮੈਂ 9ਵੀਂ ਕਲਾਸ ਪੜ੍ਹਦਾ ਸੀ ਉਸ ਵੇਲੇ ਸੰਪਰਕ ਵਿੱਚ ਆਇਆ ਸੀ ਉਹਨਾਂ ਦਾ। ਸਾਡੇ ਇੱਥੇ ਗੁਰਦੁਆਰਾ ਸਾਹਿਬ ਹੈ ਪੰਜ ਤੀਰਥ ਸਾਹਿਬ, ਉੱਥੇ ਧਾਰਮਿਕ ਪ੍ਰੋਗਰਾਮ ਕਰਨ ਆਉਂਦੇ ਹੁੰਦੇ ਸੀ। ਮੈਂ ਉਹਨਾਂ ਦਾ ਬਹੁਤ ਜ਼ਿਆਦਾ ਫੈਨ, ਉਹਨਾਂ ਦੀ ਗਾਇਕੀ ਨੂੰ ਬਹੁਤ ਪਿਆਰ ਕੀਤਾ ਜੀ। ਤੇ ਫਿਰ ਮੈਂ ਉਹਨਾਂ ਨੂੰ ਮਿਲਿਆ। ਅੱਛਾ। ਤੇ ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਤੁਹਾਡੇ ਨਾਲ ਇੱਦਾਂ ਉਸਤਾਦੀ ਸ਼ਗਿਰਦੀ ਕਰਨੀ ਚਾਹੁੰਦਾ ਜੀ। ਤੇ ਫਿਰ ਉਹਨਾਂ ਨੇ ਕਿਹਾ ਬੇਟਾ ਮੈਂ ਥੋੜ੍ਹਾ ਤੇਰਾ ਟੈਸਟ ਲਾਊਂਗਾ। ਅੱਛਾ। ਤੇ ਫਿਰ ਮੈਂ ਇਹਦੇ ਬਾਰੇ ਦੇਖੂੰਗਾ ਮੈਂ ਕੀ ਕਰਨਾ। ਅੱਛਾ। ਹਾਂਜੀ। ਫਿਰ ਉਹਨਾਂ ਨੇ ਤੁਹਾਨੂੰ ਬਕਾਇਦਾ ਸ਼ਗਿਰਦ ਬਣਾ ਲਿਆ? ਹਾਂਜੀ ਬਣਾ ਲਿਆ ਉਹਨਾਂ ਨੇ ਸ਼ਗਿਰਦ। ਕੁਛ ਸੁਣਿਆ ਵੀ ਮੈਂ ਤਾਂ ਉਹਨਾਂ ਨੇ ਜੀ, ਫਿਰ ਕਹਿੰਦੇ ਕੋਈ ਗੱਲ ਨਹੀਂ ਤੂੰ ਮੇਰੇ ਘਰ ਦੇ ਦਰਵਾਜ਼ੇ ਤੇਰੇ ਲਈ ਸਦਾ ਲਈ ਖੁੱਲ੍ਹੇ ਆ। ਫਿਰ ਕਿੰਨਾ ਕੁ ਚਿਰ ਸਿੱਖਿਆ ਤੁਸੀਂ ਸੁਰਿੰਦਰ ਛਿੰਦਾ ਜੀ ਕੋਲ? ਉਹਨਾਂ ਕੋਲ ਮੈਂ ਬਕਾਇਦਾ ਘੱਟੋ ਘੱਟ ਮੈਂ ਇੱਕ ਸਾਲ ਤਾਂ ਉਹਨਾਂ ਤੋਂ ਕਰਿਆ ਤਕਰੀਬਨ ਜੀ, ਸਾਲ ਦੇ ਅੰਦਾਜ਼ਾ ਕਿੰਨਾ ਕਰਿਆ ਉਹਨਾਂ ਕੋਲ ਲਗਾਤਾਰ ਉਹਨਾਂ ਦੇ ਨਾਲ ਪ੍ਰੋਗਰਾਮ। ਹਾਂਜੀ ਉਹਨਾਂ ਕੋਲ ਘਰੇ ਰਹਿੰਦੇ ਹੁੰਦੇ ਸੀਗੇ, ਫਿਰ ਉਹਨਾਂ ਨੇ ਪ੍ਰੋਗਰਾਮ ਦੇ ਵੀ ਚਲ ਜਾਣਾ ਠੀਕ, ਫਿਰ ਉਹਨਾਂ ਦੀ ਸੰਗਤ ਕੀਤੀ ਆ ਸੰਗਤ ਤੇ ਬਕਾਇਦਾ ਸਿਖਾਉਂਦੇ ਰਹੇ ਤੁਹਾਨੂੰ? ਹਾਂਜੀ ਉਹ ਵੀ ਸਿਖਾਉਂਦੇ ਹੁੰਦੇ ਸੀ ਤੇ ਉਹਨਾਂ ਦੇ ਫਾਦਰ ਸਾਹਿਬ ਤੇ ਮੈਨੂੰ ਇਹ ਵੀ ਖੁਸ਼ ਕਿਸਮਤੀ ਉਹਨਾਂ ਤੋਂ ਬਾਪੂ ਜੀ ਤੋਂ ਵੀ ਸਿੱਖਣ ਦਾ ਸੁਭਾਗ ਪ੍ਰਾਪਤ ਹੋਇਆ ਜੀ, ਜਿਹੜੇ ਮੇਰੇ ਉਸਤਾਦ ਜੀ ਦੇ ਫਾਦਰ ਸਾਹਿਬ ਨਾ ਉਹਨਾਂ ਕੋਲ ਸਿੱਖਣ ਦਾ ਮੈਨੂੰ ਮੌਕਾ ਮਿਲਿਆ। ਫਿਰ ਸੁਰਿੰਦਰ ਛਿੰਦਾ ਜੀ ਦੇ ਨਾਲ ਜਦੋਂ ਤੁਸੀਂ ਪ੍ਰੋਗਰਾਮਾਂ 'ਤੇ ਜਾਂਦੇ ਉਦੋਂ ਕਿਹੜੇ ਇੱਕ ਦੌਰ ਦੀ ਗੱਲ ਆ ਜਦੋਂ ਗੁਲਸ਼ਨ ਕੋਮਲ ਜੀ ਨਾਲ ਗਾਉਂਦੇ ਸੀਗੇ, ਸੁਰਿੰਦਰ ਸੋਨੀਆ ਜੀ ਨਾਲ, ਉਹਨਾਂ ਦੌਰ ਦੀ ਗੱਲ ਆ ਕਿ ਬਾਅਦ ਦੀ ਗੱਲ ਆ? ਇਹ ਉਹ ਤੋਂ ਥੋੜ੍ਹਾ ਬਾਅਦ ਦੀ ਗੱਲ ਆ, ਜਦੋਂ ਮੇਰੀ ਉਸਤਾਦੀ ਸ਼ਗਿਰਦੀ ਹੋਈ ਉਦੋਂ ਗੁਲਸ਼ਨ ਜੀ ਨਾਲ ਸੀਗੇ, ਉਦੋਂ ਸੀਗੇ। ਅਤੇ ਉਹ ਤੋਂ ਬਾਅਦ ਜਿੱਦਾਂ ਕਿ ਦੌਰ ਆਇਆ ਸੁਖਵੰਤ ਕੌਰ ਜੀ ਦਾ, ਕੁਲਦੀਪ ਕੌਰ ਜੀ, ਸੁਚੇਤ ਬਾਲਾ ਜੀ, ਤੇ ਇਹੋ ਜਿਹਾ ਦੌਰ ਸੀਗਾ ਉਸ ਵੇਲੇ। ਜਦੋਂ ਬਾਅਦ ਚ ਸੋਲੋ ਵੀ ਉਹਨਾਂ ਨੇ 88-99-90 ਸ਼ੁਰੂ ਕਰਤਾ। ਹਾਂਜੀ ਹਾਂਜੀ ਹਾਂਜੀ। ਅੱਛਾ ਫਿਰ ਤੁਹਾਨੂੰ ਜਦੋਂ ਤੁਸੀਂ ਛਿੰਦਾ ਜੀ ਦੇ ਫੈਨ ਸੀਗੇ ਸ਼ੁਰੂ ਚ ਦੱਸਿਆ, ਤੁਸੀਂ ਤੁਹਾਨੂੰ ਛਿੰਦਾ ਜੀ ਦਾ ਕਿਹੜਾ ਗਾਣਾ ਜਿਹੜਾ ਤੁਸੀਂ ਗੁਣਗਣਾਉਂਦੇ ਹੁੰਦੇ ਛੋਟਿਆਂ ਦੇ ਅਕਸਰ ਜਿਹੜੇ ਦੇ ਤੁਸੀਂ ਫੈਨ ਸੀਗੇ? ਮੈਂ ਇਹ ਵੀ ਗੁਣਗਣਾਉਂਦਾ ਸੀਗਾ ਬਦਲਾ ਲੈ ਲਈ ਜਾਣਾ ਜੇ ਮਾਰਾ ਵਜਾਇਆ। ਹਾਂਜੀ। ਅੱਛਾ ਤੇ ਫਿਰ ਆਪਾਂ ਸ਼ੁਰੂਆਤ ਉੱਥੋਂ ਕਰੀਏ। ਕਰ ਲਓ ਬਾਈ, ਆਉਣ ਦਿਓ ਫਿਰ। ਕਾਲੋ ਪਾਣੀ ਮਾੜੀ ਨੂੰ ਖੱਤ ਕਿਸ਼ਨੇ ਪਾਇਆ ਬਦਲਾ ਲੈ ਲਈ ਜਾਣਿਆ ਜੇ ਮਾਦਾ ਜਾਇਆ ਹੋ ਬਦਲਾ ਲੈ ਲਈ ਜਾਣਿਆ ਜੇ ਮਾਦਾ ਜਾਇਆ। ਵਾਹ ਜੀ ਵਾਹ। ਨਾਲ ਯਾਰ ਦੇ ਯਾਰ ਨੇ ਯਾਰ ਮਾਰ ਹੈ ਕੀਤੀ ਵੱਢ ਕੇ ਮੁਰਗਾ ਕੱਠਿਆ ਸੀ ਦਾਰੂ ਪੀਤੀ ਨਸ਼ੇ ਨਾਲ ਸੀ ਰੱਜ ਕੇ ਸੱਦ ਪੁਲਿਸ ਲਿਆਇਆ ਬਦਲਾ ਲੈ ਲਈ ਜਾਣਿਆ ਜੇ ਮਾਦਾ ਜਾਇਆ ਜੇ ਮਾਦਾ ਜਾਇਆ। ਕਿਆ ਬਾਤ ਆ ਛਿੰਦਾ ਜੀ, ਛਿੰਦਾ ਜੀ ਵਾਲੀ ਸੁਰ ਨੂੰ ਟੱਚ ਕਰ ਰਹੇ ਹੋ। ਬਾਕੀ ਕਈ ਪੁੱਛੇ ਕਈ ਕਹੀ ਜਾਂਦੇ ਆ ਜੇ ਮੈਂ ਤਾਂ ਸੋਚਦਾ ਮੈਂ ਤਾਂ ਉਹਨਾਂ ਮੂਹਰੇ ਜਿੱਦਾਂ ਕੁਛ ਵੀ ਹੈ ਨੀ ਜਿੱਦਾਂ ਕਿ ਲੋਕੀ ਇੱਕ ਮਾਣ ਹੀ ਦੇਈ ਜਾਂਦੇ ਲੋਕ ਜਿੱਦਾਂ ਚਲੋ ਜੋ ਮਾਲਕ ਦੀ ਮੌਜ ਹੈ ਜੀ, ਪਰ ਮੈਂ ਪਿਆਰ ਬਹੁਤ ਕੀਤਾ ਉਹਨਾਂ ਦੀ ਗਾਇਕੀ ਨੂੰ ਜੀ, ਉਹਨਾਂ ਦੀ ਆਵਾਜ਼ ਨੂੰ ਜੀ। ਜੀ ਦੋਸਤੋ, ਸਾਡੇ ਨਾਲ ਨੇ ਗਾਇਕ ਦੀਪ ਛਿੰਦਾ ਜੀ, ਮਿਲਦੇ ਆ ਛੋਟੀ ਜੀ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਸਵਾਗਤ ਹੈ ਜੀ, ਪ੍ਰੋਗਰਾਮ ਚੱਲ ਰਿਹਾ ਹੀਰੇ ਪੰਜਾਬ ਦੇ, ਤੇ ਮੇਰੇ ਨਾਲ ਨੇ ਗਾਇਕ ਦੀਪ ਛਿੰਦਾ ਜੀ। ਅੱਛਾ ਛਿੰਦਾ ਜੀ, ਗਾਇਕੀ ਦਾ ਸ਼ੌਕ ਕਿਵੇਂ ਪਿਆ ਤੁਹਾਨੂੰ ਫਿਰ? ਭਾਅ ਜੀ ਗਾਇਕੀ ਦਾ ਸ਼ੌਕ ਇੱਦਾਂ, ਜਿਹੜੇ ਮੇਰੇ ਫਾਦਰ ਸਾਹਿਬ ਉਹਨਾਂ ਨੇ ਹਿੰਦੀ ਗਾਣੇ ਬਹੁਤ ਗਾਉਣੇ। ਅੱਛਾ। ਜਿੱਦਾਂ ਉਹ ਗਾਇਕੀ ਗਾਇਕ ਤਾਂ ਨਹੀਂ ਸੀਗੇ, ਵੈਸੇ ਉਹ ਹਿੰਦੀ ਗਾਣੇ ਵੈਸੇ ਹੀ ਘਰ ਬਹੁਤ ਗਾਉਂਦੇ ਹੁੰਦੇ ਸੀਗੇ, ਜਿੱਦਾਂ ਮੁਹੰਮਦ ਰਫੀ ਸਾਹਿਬ ਦੇ ਪੁਰਾਣੀਆਂ ਫਿਲਮਾਂ ਦੇ ਗਾਣੇ ਗਾਉਣੇ ਉਹਨਾਂ ਨੇ, ਉਹਨਾਂ ਦਾ ਮੈਨੂੰ ਦੇਖ ਕੇ ਬਹੁਤ ਸ਼ੌਕ, ਇੱਦਾਂ ਇੱਦਾਂ ਜ਼ਿਆਦਾ ਪਹਿਲਾਂ ਉਹਨਾਂ ਨੂੰ ਦੇਖ ਕੇ ਸ਼ੌਕ, ਉਹਨਾਂ ਦੇਖ ਕੇ ਸ਼ੌਕ ਹੋ। ਹਾਂਜੀ। ਅੱਛਾ ਦੀਪ ਛਿੰਦਾ ਜੀ, ਛਿੰਦਾ ਜੀ ਦੇ ਨਾਲ ਜਦੋਂ ਤੁਸੀਂ ਉਸਤਾਦੀ ਸ਼ਗਿਰਦੀ ਕਰ ਲਈ ਹੈ, ਉਹਨਾਂ ਦੇ ਨਾਲ ਕੁਝ ਟਾਈਮ ਗੁਜ਼ਾਰਿਆ ਤੁਸੀਂ ਸਟੇਜਾਂ ਤੇ ਵੀ ਗਏ ਹੈ ਨਾ? ਹਾਂਜੀ ਹਾਂਜੀ। ਉਹਦੇ ਬਾਅਦ ਫਿਰ ਆਪਣਾ ਗਰੁੱਪ ਬਣਾਇਆ ਕਿ ਨਹੀਂ? ਬਿਲਕੁਲ ਬਣਾਇਆ ਗਰੁੱਪ ਜੀ, ਮੈਂ ਹੁਣ ਆਪਣਾ ਕੰਮ ਕਰਦਾ ਜੀ। ਅੱਛਾ। ਹਾਂਜੀ। ਤੇ ਕਿਵੇਂ ਪ੍ਰੋਗਰਾਮ ਵਗੈਰਾ ਲੱਗ ਰਹੇ ਆ ਕਿ ਜਾਂ? ਪ੍ਰੋਗਰਾਮ ਤਾਂ ਲੱਗ ਰਿਹਾ ਜੀ, ਪਰ ਜਿੱਦਾਂ ਲੱਗਣੇ ਚਾਹੀਦੇ ਉੱਦਾਂ ਨਹੀਂ ਲੱਗ ਰਿਹਾ। ਅੱਛਾ। ਹਾਂਜੀ। ਜਿੱਦਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜਿੱਦਾਂ ਕਿ ਇੱਕ ਪੈਸੇ ਦਾ ਬਹੁਤ ਯੁੱਗ ਚੱਲਿਆ, ਵੀ ਸਿਰਫ ਹੁਣ ਪੈਸੇ ਨਾਲ ਹੀ ਬੰਦੇ ਮੂਹਰੇ ਆ ਰਹੇ ਗਾਇਕ, ਤੇ ਜਾਂ ਇਹੋ ਜਿਹਾ ਚੱਕਰ ਹੈਗਾ ਭਾਈ। ਜੇ ਕਹਿ ਲਈਏ ਕਿ ਪੈਸੇ ਪੱਖੋਂ ਤੁਸੀਂ ਪਿੱਛੇ ਰਹਿ ਰਹੇ ਹੋ, ਇਹ ਕਾਰਨ? ਪੈਸੇ ਪਿੱਛੋਂ ਤਾਂ ਭਾਈ ਮੈਂ ਬਹੁਤ ਪਿੱਛੇ ਰਹਿ ਰਿਹਾ, ਬਹੁਤ ਹੀ ਜ਼ਿਆਦਾ ਪਿੱਛੇ ਕਹਿ ਸਕਦਾ। ਤੁਹਾਡੀ ਰਿਕਾਰਡਿੰਗ ਹੋਈ ਕੋਈ? ਹਾਂਜੀ ਰਿਕਾਰਡਿੰਗ ਹੋਈ ਭਾਜੀ ਮੇਰੀ। ਕਿਹੜੇ ਕਿਹੜੇ ਤੁਹਾਡਾ ਪਹਿਲਾ ਟਰੈਕ, ਕਿਹੜਾ ਰਿਕਾਰਡ ਸੀ? ਮੇਰਾ ਪਹਿਲਾ ਹਾਂਜੀ ਟੀ ਸੀਰੀਜ਼ ਕੰਪਨੀ 'ਚ ਆਇਆ ਸੀਗਾ, ਸਾਡੇ ਅਮੋਲਕ ਸਿੰਘ ਢਿੱਲੋਂ ਭਾਜੀ ਉਹਨਾਂ ਨੇ ਮੇਰਾ ਗਾਣਾ ਕਰਾਇਆ। ਇੱਕ ਗਾਣਾ
हाँ जी एक गाना उन्होंने कराया, फिर होर मेरे गाने आए जुत्ती थले वैरी वो भी मतलब कि जोरा साड़ा उन्होंने मेरा गाँव कराया रिकॉर्ड मतलब कैसेट तो कैसेट जोग तो बाद दीयां गल्लां ए कैसेट जोग तो बाद सिंगल ट्रैक आए हां जी सिंगल ट्रैक आए ਤੁਹਾਡੇ ਟਰੈਕ ਆਏ ਉਹ ਦਰਸ਼ਕਾਂ ਆਪਾਂ ਰੂਬਰੂ ਕਰੀਏ ਉਹਨਾਂ ਨੂੰ ਕਰ ਲਓ ਭਾਈ ਕੋਈ ਗੱਲ ਕਰ ਹਾਂਜੀ ਤੇ ਜਿਹੜਾ ਸਿੰਘ ਡਰਦੇ ਨਾ ਮੌਤੋਂ ਚ ਮੈਂ ਕੁਝ ਇੱਕ ਦੋ ਲਾਈਨਾਂ ਮੈਂ ਤੁਹਾਡੇ ਰੂਬਰੂ ਕਰ ਰਿਹਾ ਭਾਜੀ ਜੀ ਵਿੱਚ ਲਿਖੀਆਂ ਕਿਤਾਬਾਂ ਇਤਿਹਾਸ ਹੈ ਗਵਾ ਸਿੰਘ ਡਰਦੇ ਨਹੀਂ ਮੌਤੋਂ ਦਿੰਦੇ ਮੌਤ ਨੂੰ ਡਰਾ ਸਿੰਘ ਡਰਦੇ ਨਹੀਂ ਮੌਤੋਂ ਦਿੰਦੇ ਮੌਤ ਨੂੰ ਡਰਾ ਵਿੱਚ ਗੜੀ ਚਮਕਾਰ ਵਾਰੇ ਜੀਤਦੇ ਜੁਯਾਰ ਮਾਤਾ ਗੁਜਰੀ ਸਮੇਤ ਦਿੱਤਾ ਵਾਰ ਪਰਿਵਾਰ ਫਤਿਹ ਸਿੰਘ ਜੋਰਾ ਵਾਰ ਦਿੱਤੇ ਨੀ ਹਜ ਜਿਣਾ ਸਿੰਘ ਡਰਦੇ ਨੀ ਮੌਤੋਂ ਦਿੰਦੇ ਮੌਤ ਨੂੰ ਡਰਾ ਸਿੰਘ ਡਰਦੇ ਨੀ ਮੌਤੋਂ ਦਿੰਦੇ ਮੌਤ ਨੂੰ ਡਰਾ ਸ਼ਿੰਦਾ ਜੀ ਦਾ ਗਾਣਾ ਦੂਸਰੇ ਟ੍ਰੈਕ ਆ ਜਿਹੜੇ ਤੁਸੀਂ ਸੁਣਾਏ ਦੋ ਜੁੱਤੀ ਥੱਲੇ ਵੈਰੀ ਟ੍ਰੈਕ ਆਇਆ ਮੇਰਾ ਜਿੱਦਾਂ ਦਰਸ਼ਕਾਂ ਦੇ ਰੂਬਰੂ ਕਰੋ ਹਾਂਜੀ ਉਹ ਜੋਰਾ ਲਸਾੜਾ ਭਾਜੀ ਅਮੈਰੀਕਾ ਵਾਲੇ ਉਹਨਾਂ ਨੇ ਮੇਰਾ ਗਾਣਾ ਕੀਤਾ ਤੇ ਪੀ ਸੋਤਾ ਕੰਪਨੀ ਪਾਲਾ ਸੋਤਾ ਭਾਜੀ ਅਮੈਰੀਕਾ ਤੋਂ ਉਹਨਾਂ ਨੇ ਇਹ ਉਹ ਗਾਣੇ ਰਿਲੀਜ਼ ਕੀਤਾ ਉਹ ਵੀ ਬਹੁਤ ਮੇਰਾ ਪਿਆਰ ਕਰਦੇ ਪਾਲਾ ਸੋਤਾ ਭਾਜੀ ਜੇ ਉਹ ਦੇਖਦੇ ਹੋਣ ਤਾਂ ਮੈਂ ਉਹਨਾਂ ਦਾ ਬਹੁਤ ਸ਼ੁਕਰ ਗੁਜ਼ਾਰਾਂ ਜਿਹੜੇ ਕਿ ਮੇਰੇ ਨਾਲ ਬਹੁਤ ਉਹਨਾਂ ਨੇ ਮੇਰਾ ਕਾਫੀ ਉਹਨਾਂ ਨੇ ਮੇਰਾ ਸਾਥ ਦਿੰਦੇ ਜਦੋਂ ਮੈਂ ਘਬਰਾ ਜਾਂਦਾ ਕਹਿੰਦੇ ਕੋਈ ਗੱਲ ਨਹੀਂ ਮੈਂ ਹੈਗਾ ਤੇ ਉਹ ਗਾਣਾ ਮੈਂ ਤੁਹਾਡੇ ਰੂਬਰੂ ਥੋੜ੍ਹਾ ਇੱਕ ਦੋ ਲਾਈਨਾਂ ਦੇ ਕਰਦਾ ਅਸੀਂ ਵਹਿਰੀਆਂ ਦੇ ਵਹਿਰੀਆਂ ਯਾਰਾਂ ਦੇ ਖਾਣ ਪੀਣ ਦੇ ਸ਼ਕੀਨ ਆਸ਼ਕ ਬਹਾਰਾਂ ਦੇ ਇੱਕ ਠੋਕੇ ਕਰੀ ਦੀ ਗੱਲ ਮੱਖਣਾ ਠੋਕੇ ਕਰੀ ਦੀ ਗੱਲ ਮੱਖਣਾ ਜਿੰਨਾ ਚਿਰ ਸਾਹ ਚੱਲਦੇ ਵੈਰੀਆਂ ਨੂੰ ਦੁੱਧ ਥੱਲੇ ਰੱਖਣਾ ਜਿੰਨਾ ਚਿਰ ਸਾਹ ਚੱਲਦੇ ਵੈਰੀਆਂ ਨੂੰ ਦੁੱਧ ਥੱਲੇ ਰੱਖਣਾ ਵਾਹ ਵਾਹ ਹਾਂਜੀ ਵਾਹ ਗਾਇਕੀ ਤੁਹਾਡੀ ਬਹੁਤ ਬੁਲੰਦ ਹੈ ਸ਼ਿੰਦਾ ਜੀ ਚਲੋ ਮਾਹੌਲ ਟਾਈਮ ਪਾਸ ਕਰਦੇ ਹਾਂ ਜੀ ਸੋਸ਼ਲ ਮੀਡੀਆ ਤੇ ਵੀ ਸੁਣਦੇ ਰਹਿੰਦੇ ਹੁਣ ਵੀ ਸਾਡੇ ਦਰਸ਼ਕ ਸੁਣ ਰਹੇ ਨੇ ਬਾਹਰਲਿਆਂ ਨੇ ਬੁੱਕ ਕਰ ਦਿੱਤਾ ਕਲਾਕਾਰ ਇਹ ਵੀ ਭਾਈ ਬਹੁਤ ਵੱਡਾ ਦੁਕਾਨ ਚੱਲ ਰਿਹਾ ਮੈਂ ਜਿਹੜੇ NRI ਭਰਾ ਜਿਹੜੇ ਬਾਹਰੋਂ ਕਲਾਕਾਰਾਂ ਨੂੰ ਬੁੱਕ ਕਰਦੇ ਆ ਉਹਨਾਂ ਨੂੰ ਮੇਰੀ ਇਹੀ ਬੇਨਤੀ ਹੈ ਵੀ ਉਹਨਾਂ ਨੂੰ ਹੋਰ ਵੀ ਕਲਾਕਾਰਾਂ ਬਾਰੇ ਸੋਚਣਾ ਚਾਹੀਦਾ ਜੀ ਨਹੀਂ ਤਾਂ ਜੇ ਗੱਲ ਕਰੀਏ ਨਾ ਭਾਜੀ ਕੋਈ ਭਾਜੀ ਕੋਈ ਸਾਨੂੰ ਚਾਂਸ ਦਿਓ ਕਹਿੰਦੇ ਭਾਜੀ ਅਸੀਂ ਕਰੀਏ ਕੀ ਸਾਡੇ ਤਾਂ ਪੈਸੇ NRI ਨੇ ਲਾਤੇ ਉਹਨਾਂ ਨੇ ਬੁੱਕ ਕਰਕੇ ਦਿੱਤਾ ਕਲਾਕਾਰ ਹਾਂਜੀ ਮਤਲਬ ਮੰਦਾ ਚੱਲ ਰਿਹਾ ਭਾਜੀ ਪੂਰਾ ਮੰਦਾ ਕਹਿ ਸਕਦੇ ਭਾਜੀ ਤੇ ਨਾਲ ਗਾਇਕੀ ਦੇ ਨਾਲ ਨਾਲ ਕੁਛ ਹੋਰ ਵੀ ਤੁਸੀਂ ਕੰਮ ਰੱਖਿਆ ਕਿ ਗਾਇਕੀ ਹੁਣ ਤਾਂ ਇਸ ਟਾਈਮ ਤੇ ਤਾਂ ਕੋਈ ਕੰਮ ਨਹੀਂ ਭਾਜੀ ਹੈਗਾ ਸਿਰਫ ਗਾਇਕੀ ਦਾ ਹਾਂਜੀ ਗਾਇਕੀ ਦਾ ਹਾਂਜੀ ਭਾਜੀ ਇਹ ਚੋਂ ਟਾਈਮ ਪਾਸ ਕਰ ਰਹੇ ਹਾਂ ਅੱਛਾ ਮਤਲਬ ਪੰਜਾਬੀ ਫੋਕ ਗਾਇਕੀ ਤੋਂ ਇਲਾਵਾ ਹੋਰ ਜਾਗਰਣ ਵਗੈਰਾ ਵੀ ਲਾ ਲੈਂਦੇ ਹੋ ਹਾਂਜੀ ਹਾਂਜੀ ਭਾਜੀ ਹਰ ਤਰ੍ਹਾਂ ਦੇ ਗਾਇਕੀ ਕਰ ਲੈਂਦੇ ਹਾਂਜੀ ਫੋਕ ਜਾਗਰਣ ਕਰ ਲੈਣਾ ਜੀ ਕਿਉਂਕਿ ਸ਼ਿੰਦਾ ਜੀ ਦੇ ਸ਼ਗਿਰਦ ਤੋਂ ਉਹਨਾਂ ਵਾਂਗ ਮਲਟੀਪਰਪਜ਼ ਤੇ ਹੋਵੋ ਜਾਗਰਣ ਦਾ ਕਰ ਲੈਣਾ ਜੀ ਹਾਂਜੀ ਸਾਰੇ ਤਰ੍ਹਾਂ ਦੇ ਹਾਂਜੀ ਹਾਂਜੀ ਅੱਛਾ ਸ਼ਿੰਦਾ ਜੀ ਕੋਈ ਤੁਹਾਡੇ ਖਾਸ ਸਹਿਯੋਗੀ ਜਿਹਨਾਂ ਦਾ ਤੁਸੀਂ ਜ਼ਿਕਰ ਕਰਨਾ ਚਾਹੋ ਜਿਹੜੇ ਤੁਹਾਡੀ ਇਸ ਲਾਈਨ 'ਚ ਬਹੁਤ ਤੁਹਾਡੇ ਕਲੋਜ਼ ਨੇ ਹਾਂਜੀ ਮੇਰੇ ਦੋਸਤ ਆ ਬਹੁਤ ਮੇਰੇ ਤੋਂ ਬਹੁਤ ਛੋਟੇ ਆ ਪਰ ਬਹੁਤ ਪਿਆਰ ਕਰਦੇ ਮੇਰੇ ਭਰਾਵਾਂ ਤਰ੍ਹਾਂ ਹਰਿੰਦਰ ਸਿੰਘ ਬੜਵਾਲ ਵੁੱਡ ਸਟੋਕ ਕੈਨੇਡਾ ਤੋਂ ਜੀ ਟੋਰਾਂਟੋ 'ਚ ਰਹਿੰਦੇ ਮੇਰਾ ਬਹੁਤ ਗਾਇਕੀ ਨਾਲ ਬਹੁਤ ਪਿਆਰ ਕਰਦੇ ਆ ਅਤੇ ਮੇਰਾ ਸਾਥ ਵੀ ਦਿੰਦੇ ਬਹੁਤ ਮੇਰੇ ਪਿਆਰੇ ਮਿੱਤਰ ਆ ਹਰਿੰਦਰ ਸਿੰਘ ਬੜਵਾਲ ਵੁੱਡ ਸਟੋਕ ਟੋਰਾਂਟੋ 'ਚ ਰਹਿੰਦੇ ਆ ਕੈਨੇਡਾ 'ਚ ਉਹਨਾਂ ਦਾ ਵੀ ਤੁਹਾਨੂੰ ਕਾਫੀ ਸਹਿਯੋਗ ਆ ਹਾਂਜੀ ਹਾਂਜੀ ਬਹੁਤ ਮੇਰਾ ਸਾਥ ਦਿੰਦੇ ਜੀ ਹੋਰ ਫਿਰ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਅਖੀਰ ਦੇ ਵਿੱਚ ਕੋਈ ਆਪਣੇ ਇਸ ਸਾਡੇ ਚੈਨਲ ਦੇ ਰਾਹੀਂ ਕੀ ਮੰਗ ਕਰਨਾ ਚਾਹੋਗੇ ਜਾਂ ਕੀ ਸੰਦੇਸ਼ ਦੇਣਾ ਚਾਹੋਗੇ ਦਰਸ਼ਕਾਂ ਨੂੰ ਇਹੀ ਵੀ ਜਾਂ ਜਿਹੜੇ ਸਰੋਤੇ ਆ ਜਾਂ ਜਿਹੜੇ ਮੇਲੇ ਕਰਾਉਣ ਵਾਲੇ ਜਿਹੜੇ ਕਰਾਉਣ ਦੇ ਪ੍ਰਬੰਧਕ ਆ ਉਹਨਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਤੁਸੀਂ ਹੋਰ ਕਲਾਕਾਰਾਂ ਵਰਗੇ ਸਾਡੇ ਕਲਾਕਾਰਾਂ ਵੱਲ ਵੀ ਧਿਆਨ ਦਿਆ ਕਰੋ ਜਿੱਦਾਂ ਜਿਹੜੇ ਹੁਣ ਤੁਹਾਨੂੰ ਪਤਾ ਜਿਹੜੇ ਪੈਸੇ ਵਾਲੇ ਉਹਨਾਂ ਦਾ ਮਿਲੇ ਜਾਣਾ ਪੈਸਾ ਹੁਣ ਜਿਹੜੇ ਬੰਦੇ ਵਿਚਾਰੇ ਥੋੜ੍ਹਾ ਸਟਰਗਲ ਕਰਦੇ ਜਾਂ ਕੋਈ ਪੈਸੇ ਵੱਲੋਂ ਪਿੱਛੇ ਪਿੱਛੇ ਰਹਿ ਗਏ ਆ ਅਤੇ ਉਹਨਾਂ ਦੀ ਤਾਂ ਥੋੜ੍ਹੀ ਬਾਂਹ ਫੜਨੀ ਚਾਹੀਦੀ ਆ ਪਰ ਭਾਅ ਜੀ ਹੁੰਦਾ ਨਹੀਂ ਇੱਦਾਂ ਚਲੋ ਹੁੰਦਾ ਤਾਂ ਅਸੀਂ ਵੀ ਬੇਨਤੀ ਕਰਾਂਗੇ ਜਿਹੜੇ ਪ੍ਰਬੰਧਕ ਨੇ ਜਾਂ ਜਿਹੜੇ NRI ਨੇ ਜਾਂ ਦੂਸਰੇ ਕਿ ਜ਼ਰੂਰ ਜਿਹੜੇ ਕਲਾਕਾਰ ਪੈਸੇ ਪੱਖੋਂ ਪਛੜੇ ਨੇ ਜਿਨ੍ਹਾਂ ਦੇ ਵਿੱਚ ਆਪਾਂ ਵੀਰ ਜੀ ਨੂੰ ਗਿਣ ਸਕਦੇ ਹਾਂ ਕਿ ਪੈਸੇ ਦੇ ਪੱਖੋਂ ਪਿੱਛੇ ਰਹਿ ਰਹੇ ਨੇ ਸੁਰ ਵੀ ਤੁਸੀਂ ਦੇਖੀ ਆ ਗਾਇਕੀ ਵੀ ਦੇਖੀ ਹੈ
बहुत वधिया कलाकार ने। सो अजिहे कलाकारां दी आपां जरूर, मैं भी बेनती करूँगा कि आपां इन्हां नूं अगे लै के आईए, इन्हां दी जिन्नी भी हैल्प हो सकती है जरूर करिए। सो दर्शको, ये सन मेरे नाल दीप शिंदा जी, ते अगले एपीसोड दे विच किसे होर सिंगर नूं लैके तुहाडे रूबरू हुंने आ। तद तक सत श्री अकाल जी।